ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਗਤਾਂ ਨੂੰ ਸਾਰਿਆਂ ਦੇ ਰੂਬਰੂ ਹੋਏ ਹਾਂ ਜੀ। ਇੱਕ ਬੜੀ ਜਾਣੀ ਕਿ ਸਾਡੇ ਧੰਨ ਭਾਗ ਆ, ਸੱਚੇ ਪਾਤਸ਼ਾਹ ਨੇ ਮਿਹਰ ਕਰੀ ਹੈ। ਬਾਬਾ ਜੀ ਰਾਲਾ ਸਾਹਿਬ ਵਾਲੇ ਬਾਬਾ ਜੀ ਸਾਡੇ ਕੋਲ ਇੱਥੇ ਅੱਜ ਪਹੁੰਚੇ ਆ ਮਹਾਂਪੁਰਸ਼, ਸਾਡੀ ਸੰਸਥਾ ਦੇ ਪਹਿਲੀ ਵਾਰੀ ਕਿਸੇ ਮਹਾਂਪੁਰਸ਼ਾਂ ਨੇ ਅੱਜ ਚਰਨ ਪਾਏ ਆ, ਅਤੇ ਅੱਜ ਸਾਡਾ ਸੇਵਾ ਪਰਿਵਾਰ ਸਾਰਾ ਇੱਥੇ ਬੈਠਾ ਵਾ ਜੀ। ਤੁਸੀਂ ਦੇਖ ਸਕਦੇ ਹੋ ਸਾਰੇ ਸਾਡੇ ਟੀਮ ਮੈਂਬਰ ਵੀ ਖੜ੍ਹੇ ਆ, ਅਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਾਪੂ ਜੀ ਹੁਣੀ ਸਾਡੇ ਹਰਪਿੰਦਰ ਸਿੰਘ ਗਰੇਵਾਲ ਸਾਹਿਬ ਵੀ ਬੈਠੇ ਨੇ ਅੱਜ, ਅਤੇ ਜਿਹੜਾ ਸਾਨੂੰ ਘਾਟਾ ਪਿਆ ਵਾ ਭਰਾ ਦਾ ਸਾਡੇ ਦਾ, ਉਹ ਤਾਂ ਪੂਰਾ ਹੋ ਨਹੀਂ ਸਕਦਾ, ਪਰ ਮਹਾਂਪੁਰਸ਼ਾਂ ਦੇ ਅੱਜ ਚਰਨ ਪਏ ਆ ਜਿਹੜੇ ਇੱਥੇ, ਇਹਦੇ ਕਰਕੇ ਸਾਡੀ ਸੰਸਥਾ 'ਤੇ ਅੱਜ ਮਿਹਰ ਕਰਨ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਕਿਰਪਾ ਕਰਨ। ਬਾਬਾ ਜੀ ਨੇ ਸਾਡੇ ਕੋਲ ਇੱਥੇ ਆਉਣ ਦਾ ਉਪਰਾਲਾ ਕੀਤਾ ਸੀ, ਬਾਬਾ ਜੀ ਦੇ ਬਹੁਤ ਧੰਨਵਾਦੀ ਹਾਂ ਜੀ। ਸੱਚੇ ਪਾਤਸ਼ਾਹ ਮਿਹਰ ਕਰਨ, ਇੱਦਾਂ ਹੀ ਸਾਰੇ ਵੀਰ ਜਿਹੜੇ ਸਾਡੇ ਕੋਲ ਰਹਿੰਦੇ ਆ ਜੀ, ਉਹਨਾਂ 'ਤੇ ਸਾਰੇ ਭਰਾਵਾਂ 'ਤੇ, ਉਹਨਾਂ ਨੂੰ ਹੁਣੇ ਬਾਬਾ ਜੀ ਮਿਲ ਕੇ ਹਟੇ ਆ ਜੀ, ਅਤੇ ਸਾਰਿਆਂ ਨੇ ਆਸ਼ੀਰਵਾਦ ਲਿਆ ਸਾਡਾ ਨੀਰ ਆ ਛੋਟਾ ਜਿਹਾ, ਅਤੇ ਐਵੇਂ ਇਹ ਸਾਰੇ ਭਰਾ ਸਾਡੇ ਬੈਠੇ ਆ ਇੱਥੇ, ਅਤੇ ਆ ਤੁਸੀਂ ਦੇਖ ਸਕਦੇ ਹੁਣੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਹਟੇ ਆ ਇਹ ਵੀਰ, ਅਤੇ ਗੁਰੂ ਮਹਾਰਾਜ ਕਿਰਪਾ ਕਰਨ, ਇੱਦਾਂ ਹੀ ਸਾਡੇ ਸੰਸਥਾ 'ਤੇ ਆਸ਼ੀਰਵਾਦ ਬਣਿਆ ਰਹੇ ਜੀ, ਅਤੇ ਮਹਾਰਾਜ ਕਿਰਪਾ ਕਰਨ। ਸੱਚੇ ਪਾਤਸ਼ਾਹ ਦੀ ਮਿਹਰ ਨਾਲ ਅਸੀਂ ਇੱਦਾਂ ਹੀ ਸੇਵਾ ਕਰਦੇ ਰਹੀਏ ਜੀ, ਸਾਡੀ ਟੀਮ ਇੱਦਾਂ ਹੀ ਸੇਵਾ ਕਰਦੇ ਰਹੇ, ਮਹਾਂਪੁਰਸ਼ਾਂ ਦੇ ਆਸ਼ੀਰਵਾਦ ਇੱਦਾਂ ਹੀ ਸਾਨੂੰ ਮਿਲਦੇ ਰਹਿਣ ਜੀ। ਸਾਡੇ ਰੌਲਾ ਸਾਹਿਬ ਸੰਪਰਦਾ ਨੂੰ ਕੋਈ ਭੁੱਲਿਆ ਨਹੀਂ, ਸਾਰੇ ਜਾਣਦੇ ਆ, ਬੜੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਬੜਾ ਵੱਡਾ ਸੰਪਰਦਾ ਸਾਡੇ, ਬੜਾ ਵੱਡਾ ਇੱਕ ਉਪਰਾਲਾ ਕਰਦੇ ਆ ਵੀ ਇਹਨਾਂ ਨੇ ਸਾਡੇ ਨਾਲ ਹੁਣ ਸਹਿਯੋਗ ਦੇਣ ਲਈ। ਬਾਬਾ ਜੀ ਨੇ ਕਿਹਾ ਵੀ ਲੰਗਰ ਪ੍ਰਸ਼ਾਦੇ ਦੀ ਜਿਹੜੀ ਵੀ ਸੇਵਾ ਹੈਗੀ ਆ ਤਾਂ ਉਹਦੇ ਵਿੱਚ ਸਾਡਾ ਸਹਿਯੋਗ ਦਿਆ ਕਰਨਗੇ ਬਾਬਾ ਜੀ, ਅਤੇ ਅਸੀਂ ਇਹੀ ਧੰਨਵਾਦ ਕਰਦੇ ਹਾਂ ਬਾਬਾ ਜੀ ਉਹਨਾਂ ਦਾ ਜੀ, ਸਾਰੇ ਬਾਬਾ ਜੀ ਦੀ ਟੀਮ ਆਈ ਹੋਈ ਹੈ ਜੀ ਇੱਥੇ। ਧੰਨਵਾਦ ਬਾਬਾ ਜੀ ਤੁਹਾਡਾ ਜੀ, ਬਹੁਤ ਧੰਨਵਾਦ ਤਾਂ ਤੁਹਾਡਾ ਜੀ, ਤੁਸੀਂ ਇੰਨੀ ਵੱਡੀ ਸੇਵਾ ਕਰ ਰਹੇ ਜੀ, ਤੁਹਾਡੇ ਸਾਰੇ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਹੀ ਹੈ ਜੀ। ਜਿਹੜੇ ਵੱਡੇ ਮਹਾਂਪੁਰਸ਼ਾਂ ਦੇ ਜਦੋਂ ਇੱਥੇ ਆਸ਼ੀਰਵਾਦ ਹੋਵੇ ਜੀ, ਉੱਥੇ ਕਰਨਾ ਕੰਮ ਸੌਖਾ ਹੋ ਜਾਂਦਾ ਇੱਦਾਂ ਦਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਕੁ ਜੋ ਗਿਆ ਤੁਹਾਡਾ ਪੂਰਾ।